जी हाँ दोस्तों, ਕੀ ਤੁਸੀਂ ਵੀ ਟਾਈਪਿੰਗ ਸਿੱਖਣਾ ਚਾਹੁੰਦੇ ਹੋ? ਕੀ ਤੁਸੀਂ ਵੀ ਚਾਹੁੰਦੇ ਹੋ ਕਿ ਤੁਹਾਡਾ ਹੱਥ ਕੀਬੋਰਡ ਉੱਪਰ ਪਾਣੀ ਦੀ ਤਰ੍ਹਾਂ ਚੱਲੇ? ਟਾਈਪਿੰਗ ਦੀ ਲੋੜ ਕਿੱਥੇ ਪੈਂਦੀ ਹੈ? ਟਾਈਪਿੰਗ ਸਿੱਖਣ ਦਾ ਕੀ ਫਾਇਦਾ ਹੈ ਅਤੇ ਘੱਟ ਸਮੇਂ ਵਿੱਚ ਟਾਈਪਿੰਗ ਕਿਵੇਂ ਸਿੱਖ ਸਕਦੇ ਹਾਂ? ਤਾਂ ਦੋਸਤੋ, ਮੈਂ ਕਿਸ ਲਈ ਹਾਂ। ਹੈਲੋ ਫਰੈਂਡ, ਜੋ YouTube ਚੈਨਲ ਅਮਰਤ ਟੈਕ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਅੱਜ ਦੇ ਸਮੇਂ ਵਿੱਚ ਕੰਪਿਊਟਰ ਆਪਰੇਟਰ ਦੀ ਬਹੁਤ ਡਿਮਾਂਡ ਹੈ। ਸਕੂਲਾਂ ਕਾਲਜਾਂ ਤੋਂ ਲੈ ਕੇ ਸ਼ਾਪਿੰਗ ਮਾਲ, ਵੱਡੀਆਂ ਵੱਡੀਆਂ ਕੰਪਨੀਆਂ ਵਿੱਚ ਕੰਪਿਊਟਰ ਆਪਰੇਟਰ ਦੀ ਬਹੁਤ ਜ਼ਰੂਰਤ ਪੈਂਦੀ ਹੈ। ਅਗਰ ਤੁਹਾਡੇ ਕੋਲ ਟਾਈਪਿੰਗ ਦਾ ਸਕਿੱਲ ਹੈ ਤਾਂ ਤੁਸੀਂ ਬਾਕੀ ਜਿਹੜੇ ਕੰਮ ਨੇ ਬੜੀ ਜਲਦੀ ਕੰਪਿਊਟਰ ਦੇ ਬਾਕੀ ਕੰਮਾਂ ਨੂੰ ਸਿੱਖ ਸਕਦੇ ਹੋ। ਕੋਈ ਗੌਰਮੈਂਟ ਜੋਬ ਨਿਕਲਦੀ ਹੈ ਤਾਂ ਅਕਸਰ ਤੁਹਾਨੂੰ ਕੀਬੋਰਡ ਟਾਈਪਿੰਗ ਮੰਗੀ ਜਾਂਦੀ ਹੈ। 30 ਸ਼ਬਦ ਪ੍ਰਤੀ ਮਿੰਟ ਦੇ ਹਿਸਾਬ ਨਾਲ ਤੁਹਾਨੂੰ ਟਾਈਪ ਕਰਨ ਵਾਸਤੇ ਕਿਹਾ ਜਾਂਦਾ ਹੈ। ਤਾਂ ਦੋਸਤੋ, ਕੋਈ ਗੌਰਮੈਂਟ ਐਗਜ਼ਾਮ ਹੁੰਦਾ ਜਿਹਦੇ ਵਿੱਚ 10 ਮਿੰਟ ਦਾ ਪੈਰਾ ਦਿੱਤਾ ਹੁੰਦਾ, ਜਿਹਦੇ ਵਿੱਚ ਤੁਹਾਨੂੰ 300 ਸ਼ਬਦ ਘੱਟੋ ਘੱਟ ਟਾਈਪ ਕਰਨਾ ਹੁੰਦਾ। ਉਸ ਦੇ ਨਾਲ ਤੁਹਾਨੂੰ ਐਕੂਰੇਸੀ ਵੀ ਬਹੁਤ ਮਾਇਨੇ ਰੱਖਦੀ ਹੈ। ਮਤਲਬ ਤੁਹਾਡੇ ਸ਼ਬਦਾਂ ਵਿੱਚ ਟਾਈਪਿੰਗ ਕਰਦੇ ਸਮੇਂ ਗਲਤੀਆਂ ਦਾ ਜ਼ਿਆਦਾ ਹੋਣਾ ਐਕੂਰੇਸੀ ਨੂੰ ਘਟਾਉਂਦਾ ਹੈ, ਜਿਸ ਦੇ ਨਾਲ ਟਾਈਪਿੰਗ ਦੀ ਸਪੀਡ 'ਤੇ ਵੀ ਅਸਰ ਪੈਂਦਾ ਹੈ। ਜਿਵੇਂ ਕਿ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਇਹ ਮੇਰਾ 1 ਮਿੰਟ ਦਾ ਪੈਰਾ ਟਾਈਪ ਕੀਤਾ ਹੋਇਆ, ਜਿਸ ਵਿੱਚ ਗਰੋਸ ਸਪੀਡ ਦੱਸੀ ਹੋਈ ਹੈ 57 ਸ਼ਬਦ ਪ੍ਰਤੀ ਮਿੰਟ। ਮਤਲਬ ਇੰਨੀ ਸਪੀਡ ਨਾਲ ਅਸੀਂ ਅੱਖਰਾਂ ਨੂੰ ਟਾਈਪ ਕੀਤਾ। 1 ਮਿੰਟ ਦੇ ਵਿੱਚ 57 ਸ਼ਬਦ ਟਾਈਪ ਕੀਤੇ ਨੇ। ਐਕੂਰੇਸੀ 95% ਦਿਖਾ ਰਿਹਾ, ਮਤਲਬ 5% ਜਿਹੜੀਆਂ ਕਿ ਟਾਈਪ ਕਰਦੇ ਸਮੇਂ ਗਲਤੀਆਂ ਹੋਈਆਂ ਹਨ। ਐਕੂਰੇਸੀ 90% ਤੋਂ ਘੱਟ ਨਹੀਂ ਹੋਣੀ ਚਾਹੀਦੀ। ਨੈੱਟ ਸਪੀਡ 54 ਵਰਡ ਪਰ ਮਿੰਟ ਦਿਖਾ ਰਿਹਾ ਹੈ, ਮਤਲਬ ਗਲਤੀਆਂ ਕਰਨ ਨਾਲ ਸਪੀਡ 'ਤੇ ਪ੍ਰਭਾਵ ਪੈਂਦਾ ਹੈ। ਅਗਰ ਕੋਈ ਵੀ ਮਿਸਟੇਕ ਨਹੀਂ ਹੁੰਦੀ ਤਾਂ ਐਕੂਰੇਸੀ 100% ਦੀ ਆਉਂਦੀ ਹੈ। ਤਾਂ ਜਿਹੜਾ ਕਿ ਗਰੋਸ ਸਪੀਡ ਹੈ ਉਹ ਨੈੱਟ ਸਪੀਡ ਦੇ ਬਰਾਬਰ ਹੁੰਦੀ ਹੈ। ਟਾਈਪਿੰਗ ਸਿੱਖਣ ਵਾਸਤੇ ਤੁਹਾਨੂੰ ਕਿਤੇ ਵੀ ਜਾਣ ਦੀ ਲੋੜ ਨਹੀਂ ਹੈ। ਤੁਸੀਂ ਆਪਣੇ ਘਰ ਬੈਠ ਕੇ ਕਿਸੇ ਵੀ ਸਮੇਂ ਜੇਕਰ ਘੰਟਾ 2 ਘੰਟੇ ਰੋਜ਼ਾਨਾ ਸਾਡੇ ਦੱਸੇ ਤਰੀਕੇ ਨਾਲ ਟਾਈਪਿੰਗ ਕਰੋਗੇ ਤਾਂ 15-20 ਦਿਨਾਂ ਦੇ ਵਿੱਚ ਤੁਹਾਡੀ ਸਪੀਡ 20 ਸ਼ਬਦ ਪ੍ਰਤੀ ਮਿੰਟ ਤੋਂ ਟੱਪ ਜਾਣੀ ਹੈ। ਕੰਪਿਊਟਰ ਕੀਬੋਰਡ 'ਤੇ ਟਾਈਪਿੰਗ ਕਰਨ ਦਾ ਸਹੀ ਤਰੀਕਾ ਕੀ ਹੈ? ਅਗਰ ਤੁਸੀਂ ਸ਼ੁਰੂ ਵਿੱਚ ਸਮਝ ਗਏ ਤਾਂ ਤੁਸੀਂ ਆਪਣੀ ਟਾਈਪਿੰਗ ਸਪੀਡ ਨੂੰ ਦਿਨਾਂ ਵਿੱਚ ਹੀ ਵਧਾ ਸਕਦੇ ਹੋ। ਅਸੀਂ ਤੁਹਾਡੇ ਵਾਸਤੇ ਟਾਈਪਿੰਗ ਦੇ ਕੁਝ ਲੈਸਨਜ਼ ਲੈ ਕੇ ਆ ਰਹੇ ਹਾਂ ਅਤੇ ਤੁਸੀਂ ਉਹਨਾਂ ਵੀਡੀਓ ਨੂੰ ਵੇਖ ਕੇ ਦਿਨਾਂ ਦੇ ਵਿੱਚ ਹੀ ਟਾਈਪਿੰਗ ਸਪੀਡ ਵਿੱਚ ਮਾਹਿਰ ਬਣ ਜਾਓਗੇ। ਤਾਂ ਦੋਸਤੋ, ਇਸ ਵੀਡੀਓ ਵਿੱਚ ਸਿਰਫ ਇੰਨਾ ਹੀ। ਅਗਲੀ ਵੀਡੀਓ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਕਿ ਕੀਬੋਰਡ 'ਤੇ ਤੁਸੀਂ ਟਾਈਪਿੰਗ ਦੀ ਸ਼ੁਰੂਆਤ ਕਿਵੇਂ ਕਰਨੀ ਹੈ, ਟਾਈਪਿੰਗ ਕਰਨ ਦਾ ਸਹੀ ਤਰੀਕਾ ਕੀ ਹੈ। ਇਸ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤਾਂ ਕਿ ਆਉਣ ਵਾਲੀਆਂ ਇਸ ਤਰ੍ਹਾਂ ਦੀਆਂ ਯੂਜ਼ਫੁੱਲ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲਦਾ ਰਹੇ। ਧੰਨਵਾਦ।